हाँ जी, एजुकेशन दा ज्ञान चैनल ते तुहाडा सारयां दा स्वागत करदे हाँ। इस चैनल दे उत्ते मास्टर केडर पंजाबी, UGC नेट पंजाबी तो बिना मास्टर केडर SST ते पंजाब GK जो कि हर एक कंपीटेटिव एग्जाम दे विच सवाल पूछे जांदे ने, उन्हां दी तैयारी इस चैनल दे उत्ते करवाई जाएगी। इस करके इस चैनल नू सबसक्राइब कर लेना, बैल आइकन नू दबा लेना तां जो आने वाली वीडियो दे नोटिफिकेशन समय सिर मिल सकन। ते जेड़ा अपना अज दा टॉपिक आ वो है पंजाब GK दे नाल संबंधित, जिस दे विच के आपां संसद लोक सभा ते राज सभा दे बारे दे विच इस वीडियो दे विच करांगे। भारत के किहड़े राज विच सब तो वध मैंबर लोक सभा लई चुने गए हैं, सब तो घट किन्हां राज्यां दे विच चुने गए हैं, जां लोक सभा दे मैंबरां दी गिणती किन्नी आ, राष्ट्रपति किन्ने मैंबरां नूं चुन के भेज चुनदा गा, जां किस अनुच्छेद दे अनुसार लोक सभा दे विच किन्नियां सीटां जनजातियां लई रखदियां ने। ये सारे प्रश्नां दे उत्तर इस वीडियो दे विच तुहानूं मिलणगे। इस करके इस वीडियो नूं एंड तक जरूर देखना। चलो आपां शुरू करते हाँ। संसद जिस दे विच कि अपनी भारतीय संसद दे किहड़े किहड़े सदन ने, किन्ने सदन ने, चलो भी शुरू करते हाँ। अज दा पहला क्वेश्चन, हाँ जी, केंद्र सरकार, भारतीय संसद, ठीक है, अपने भारतीय संसद दे जिहड़े सदन ने वो किन्ने ने गे? दो सदन ने, ठीक है, एक सदन है लोक सभा ते दूसरा सदन है राज सभा। पहला आपां लोक सभा दे बारे दे विच करांगे, ठीक है, याद रखना भारतीय संसद दे दो सदन ने, लोक सभा ते राज सभा। लोक सभा केड़ा सदन आ? ये हेठला सदन आ, ते हेठले सदन दे जिहड़े मैंबर चुने जांदे ने उन्हां दी चोण किस तरह हुंदी है? चोण हुंदी आ उन्हां दी प्रतख रूप बालग मत अधिकार दे आधार ते, भाव के वोट दे अधिकार दे द्वारा, ठीक है, बालग वोट दे अधिकार द्वारा उन्हां मैंबरां दी जिहड़ी चोण कीती जांदी है, ठीक है, जिस नूं बहुमत प्राप्त हुंदा गा। लोक सभा दा जिहड़ा प्रधान आ वो की कहाउंदा गा? की कहाउंदा गा? स्पीकर कहाउंदा गा। लोक सभा दा प्रधान स्पीकर कहाउंदा है, ते संसद दे मैंबर चोण खुद अपने विच्चों करदे ने। स्पीकर दी चोण संसद दे चुने हुए मैंबरां दे विच्चों खुद अपने विच्चों वो लोक सभा दे प्रधान दी चोण करदे हन। ते जिहड़ा लोक सभा दा प्रधान आ वो की आ? सदन की कार्रवाई करदा गा, उहदा कम ते अनुशासन नूं बनाई रखना। सभापति ते उप सभापति दी चोण भी अपने विच्चों ही करदे ने, चुने हुए खुद मैंबरां विच्चों। लोक सभा दा जिहड़ा कार्यकाल आ वो किस अनुच्छेद दे द्वारा दर्शाया गया गा? याद रखना, वेरी वेरी इंपॉर्टेंट आ, अनुच्छेद 85 दे विच। कार्यकाल किन्ना लोक सभा दा? 5 साल। पर राष्ट्रपति मंत्री परिषद की सिफारिश ते इहनूं भंग भी कर सकदा गा। संकटकालीन हालत विच संसद वल्लों 1 साल वधाया भी जा सकदा गा, ठीक है, ये किहदे? राष्ट्रपति ये कर सकदा गा, वधा भी सकदा, भंग भी कर सकदा गा। ते लोक सभा दा कार्यकाल वैसे 5 साल दा ਹੁੰਦਾ ਗਾ, ਤੇ ਕਿਸ ਅਨੁਛੇਦ ਦੇ ਵਿੱਚ? 85 ਦੇ ਵਿੱਚ। ਅੱਗੇ ਆਉਂਦਾ ਗਾ ਲੋਕ ਸਭਾ ਦੇ ਮੈਂਬਰ ਕਿੰਨੇ ਹੋ ਸਕਦੇ ਨੇ? ਲੋਕ ਸਭਾ ਦੇ ਵੱਧ ਤੋਂ ਵੱਧ ਮੈਂਬਰ ਹੁੰਦੇ ਨੇ 552 ਮੈਂਬਰ, ਠੀਕ ਹੈ। 530 ਮੈਂਬਰ ਆ ਜਿਹੜੇ ਉਹ ਰਾਜਾਂ ਦੇ ਵਿੱਚੋਂ ਚੁਣੇ ਜਾਂਦੇ ਨੇ, 530, ਤੇ 20 ਮੈਂਬਰ ਕੇਂਦਰ ਸ਼ਾਸਿਤ ਪ੍ਰਦੇਸ਼ਾਂ ਦੇ ਵਿੱਚੋਂ, ਤੇ 2 ਮੈਂਬਰ ਆ ਜਿਹੜੇ ਰਾਸ਼ਟਰਪਤੀ ਐਂਗਲੋ ਇੰਡੀਅਨ ਸਮੁਦਾਇ ਦੇ ਚੁਣਦਾ ਗਾ। ਹਾਂਜੀ, ਪਰ ਜਿਹੜੀ 1973 ਦੀ ਵੀ 31ਵੀਂ ਸੰਵਿਧਾਨਕ ਸੋਧ ਹੋਈ ਸੀ
ਉਹਦੇ ਅਨੁਸਾਰ ਜਿਹੜੇ ਮੈਂਬਰ ਆ ਲੋਕ ਸਭਾ ਦੇ ਉਹ ਹੈਗੇ ਨੇ 545 ਅਤੇ ਅੱਜ ਵਰਤਮਾਨ ਸਮੇਂ ਦੇ ਵਿੱਚ 16ਵੀਂ ਲੋਕ ਸਭਾ ਦੇ ਜਿਹੜੇ ਮੈਂਬਰ ਆ ਉਹ ਵੀ ਕਿੰਨੇ ਨੇ 545 ਨੇ 530 ਰਾਜਾਂ ਦੇ ਵਿੱਚੋਂ ਚੁਣੇ ਜਾਂਦੇ ਨੇ ਅਤੇ 13 ਕੇਂਦਰ ਸ਼ਾਸਿਤ ਪ੍ਰਦੇਸ਼ਾਂ ਦੇ ਵਿੱਚੋਂ ਅਤੇ 2 ਰਾਸ਼ਟਰਪਤੀ ਐਂਗਲੋ ਇੰਡੀਅਨ ਸਮੁਦਾਇ ਦੇ ਚੁਣਦਾ। ਠੀਕ ਹੈ ਵੀ, ਤਾਂ ਟੋਟਲ ਕਿੰਨੇ ਹੋ ਗਏ ਇਹ 545 ਵਰਤਮਾਨ ਸਮੇਂ ਦੇ ਵਿੱਚ। 1973ਵੀਂ ਦੀ ਵਿੱਚ ਇਹ ਸੋਧ ਹੋਈ ਸੀ, 31ਵੀਂ ਉਹਦੇ ਵਿੱਚ ਇੰਨੀ ਗਿਣਤੀ ਰੱਖੀ ਗਈ ਸੀ, ਪਰ ਵੱਧ ਤੋਂ ਵੱਧ 552 ਵੀ ਹੋ ਸਕਦੇ ਨੇ। ਠੀਕ ਆ, ਉਹ ਸਿਰਫ ਕੇਂਦਰ ਸ਼ਾਸਿਤ ਪ੍ਰਦੇਸ਼ਾਂ ਦੇ ਵਿੱਚੋਂ ਵੀ ਹੋਣਗੇ। ਹਾਂਜੀ, 16ਵੀਂ ਲੋਕ ਸਭਾ ਦੀ ਜਿਹੜੀ, ਠੀਕ ਆ, ਇਹ ਕਿਹੜੀ ਹੈ ਭਾਰਤ ਦਾ, ਇਹਨੂੰ ਲੋਕ ਸਭਾ ਨੂੰ ਆਪਾਂ ਕਿਹੜਾ ਸਦਨ ਕਹਿੰਦੇ ਹਾਂ ਯਾਦ ਰੱਖਣਾ, ਹੇਠਲਾ ਸਦਨ। ਉੱਪਰਲਾ ਸਦਨ ਆਪਣਾ ਰਾਜ ਸਭਾ ਗਾ, ਇਹ ਹੇਠਲਾ ਹੈਗਾ ਗਾ ਲੋਕ ਸਭਾ। ਠੀਕ ਆ, ਅੱਜ ਵਰਤਮਾਨ ਸਮੇਂ ਦੇ ਵਿੱਚ ਸਪੀਕਰ ਕੌਣ ਆ, ਵੈਰੀ ਵੈਰੀ ਇੰਪੋਰਟੈਂਟ ਕੁਐਸਚਨ ਆ। ਓਮ ਬਿਰਲਾ, ਜੋ ਕਿ ਭਾਰਤੀ ਜਨਤਾ ਪਾਰਟੀ ਨਾਲ ਸੰਬੰਧਿਤ ਆ। ਅਤੇ 16ਵੀਂ ਲੋਕ ਸਭਾ ਦੇ ਵਿੱਚ ਸਭ ਤੋਂ ਵੱਧ ਸੀਟਾਂ ਕਿਹੜੀ ਪਾਰਟੀ ਨੂੰ ਮਿਲੀਆਂ ਸੀ, ਉਹ ਮਿਲੀਆਂ ਸੀ ਭਾਰਤੀ ਜਨਤਾ ਪਾਰਟੀ ਨੂੰ, 301 ਸੀਟਾਂ। ਅਤੇ ਭਾਰਤੀ ਰਾਸ਼ਟਰੀ ਕਾਂਗਰਸ ਨੂੰ ਕਿੰਨੀਆਂ ਮਿਲੀਆਂ ਸੀ, 52 ਸੀਟਾਂ। ਜਨਤਾ ਦਲ ਯੂਨਾਈਟਿਡ ਨੂੰ ਕਿੰਨੀਆਂ ਮਿਲੀਆਂ ਸੀ, 16 ਸੀਟਾਂ। ਅਤੇ ਬਹੁਜਨ ਸਮਾਜ ਪਾਰਟੀ ਨੂੰ 10 ਸੀਟਾਂ। ਭਾਰਤੀ ਕਮਿਊਨਿਸਟ ਪਾਰਟੀ ਨੂੰ ਸਿਰਫ 3 ਸੀਟਾਂ ਮਿਲੀਆਂ ਸੀ 16ਵੀਂ ਲੋਕ ਸਭਾ ਦੇ ਵਿੱਚ। ਅਤੇ ਸ਼੍ਰੋਮਣੀ ਅਕਾਲੀ ਦਲ ਨੂੰ 2 ਸੀਟਾਂ ਮਿਲੀਆਂ ਸੀ ਅਤੇ ਭਾਰਤੀ ਜਨਤਾ ਪਾਰਟੀ ਨੂੰ 1 ਸੀਟ ਮਿਲੀ ਸੀ। ਠੀਕ ਹੈ, ਇਹ ਸੀਟਾਂ ਸੀ ਜਿਹੜੀਆਂ ਇਹ ਕਿ 16ਵੀਂ ਲੋਕ ਸਭਾ ਦੇ ਵਿੱਚ। ਅਤੇ ਸਭ ਤੋਂ ਬਹੁਮਤ ਕਿਹਨੂੰ ਮਿਲਿਆ ਸੀ, ਭਾਰਤੀ ਜਨਤਾ ਪਾਰਟੀ। ਹਾਂਜੀ, ਇਹ ਵੀ ਪੁੱਛਿਆ ਜਾ ਸਕਦਾ ਗਾ ਵੀ ਜਿਹੜੀਆਂ ਲੋਕ ਸਭਾ ਦੀਆਂ ਚੋਣਾਂ ਹੁੰਦੀਆਂ ਨੇ ਉਹਦੇ ਵਿੱਚੋਂ ਪੰਜਾਬ ਰਾਜ ਦੇ ਵਿੱਚੋਂ ਕਿੰਨੀਆਂ ਸੀਟਾਂ 'ਤੇ ਚੋਣ ਲੜਦੇ ਨੇ, ਉਹ ਨੇ 13 ਸੀਟਾਂ 'ਤੇ। ਠੀਕ ਹੈ, 13 ਸੀਟਾਂ ਪੰਜਾਬ ਦੇ ਵਿੱਚ ਜਿਹੜੀਆਂ ਕਿ ਜਿਨ੍ਹਾਂ ਦੇ ਵਿੱਚੋਂ 13 ਮੈਂਬਰ ਲੋਕ ਸਭਾ ਦੇ ਵਿੱਚ ਚੁਣੇ ਜਾਂਦੇ ਨੇ। ਅਤੇ ਰਾਜਸਥਾਨ ਦੇ ਵਿੱਚ ਕਿੰਨੇ ਨੇ, 25 ਸੀਟਾਂ ਨੇਗੀਆਂ ਲੋਕ ਸਭਾ ਦੇ ਲਈ। ਅਤੇ ਹਰਿਆਣੇ ਦੇ ਵਿੱਚ 10 ਸੀਟਾਂ ਨੇ। ਅਤੇ ਸਭ ਤੋਂ ਵੱਧ ਮੈਂਬਰ ਲੋਕ ਸਭਾ ਦੇ ਵਿੱਚ ਕਿਹੜੇ ਰਾਜ ਦੇ ਵਿੱਚੋਂ ਚੁਣੇ ਜਾਂਦੇ ਨੇ, ਉਹ ਜਾਂਦੇ ਨੇ ਉੱਤਰ ਪ੍ਰਦੇਸ਼ ਦੇ ਵਿੱਚੋਂ, 80 ਸੀਟਾਂ, ਜੋ ਕਿ 16ਵੀਂ ਲੋਕ ਸਭਾ। ਲੋਕ ਸਭਾ ਦਾ ਮੈਂਬਰ ਬਣਨ ਲਈ ਜਿਹੜੀ ਉਮਰ ਆ ਉਹ ਕਿੰਨੀ ਹੁੰਦੀ ਹੈ, ਤਾਂ ਉਹ ਹੁੰਦੀ ਹੈ ਘੱਟ ਤੋਂ ਘੱਟ 25 ਸਾਲ। ਯਾਦ ਰੱਖਣਾ, ਘੱਟ ਤੋਂ ਘੱਟ 25 ਸਾਲ। ਭਾਰਤ ਦਾ ਉਹ ਨਾਗਰਿਕ ਹੋਵੇ, ਸਰਕਾਰੀ ਅਹੁਦੇ 'ਤੇ ਨਾ ਹੋਵੇ, ਪਾਗਲ ਜਾਂ ਦਿਵਾਲੀਆ ਨਾ ਹੋਵੇ। ਠੀਕ ਹੈ, ਲੋਕ ਸਭਾ ਦਾ ਮੈਂਬਰ ਬਣਨ ਲਈ 25 ਸਾਲ ਅਤੇ ਰਾਜ ਸਭਾ ਦਾ ਮੈਂਬਰ ਬਣਨ ਲਈ 30 ਸਾਲ ਅਤੇ ਰਾਸ਼ਟਰਪਤੀ ਲਈ 35 ਅਤੇ ਵਿੱਤੀ ਬਿੱਲ ਜਿਹੜਾ ਗਾ ਸਿਰਫ ਇੱਕੋ ਇੱਕ ਬਿੱਲ ਆ, ਵਿੱਤੀ ਬਿੱਲ ਜਿਹੜਾ ਕਿ ਸਿਰਫ ਲੋਕ ਸਭਾ ਦੇ ਵਿੱਚ ਪੇਸ਼ ਕੀਤਾ ਜਾਂਦਾ, ਉਹ ਵੀ ਕਿਸੇ ਮੰਤਰੀ ਵੱਲੋਂ ਪੇਸ਼ ਕੀਤਾ ਜਾਂਦਾ। ਵੈਰੀ ਵੈਰੀ ਇੰਪੋਰਟੈਂਟ ਕੁਐਸਚਨ ਆ, ਯਾਦ ਰੱਖਣਾ। ਠੀਕ ਹੈ, ਵਿੱਤੀ ਬਿੱਲ ਲੋਕ ਸਭਾ ਦੇ ਵਿੱਚ। ਅੱਗੇ ਆਉਂਦਾ, ਲੋਕ ਸਭਾ ਦੀਆਂ ਸੀਟਾਂ ਨੇ ਜਿਹੜੀਆਂ ਰਾਖਵੀਆਂ ਨੇ, ਕਿਹੜੇ ਅਨੁਛੇਦ ਦੇ ਅਨੁਸਾਰ ਨੇ, ਅਨੁਛੇਦ ਪੁੱਛਿਆ ਜਾ ਸਕਦਾ, ਉਹ ਹੈ ਅਨੁਛੇਦ 330। ਅਨੁਸੂਚਿਤ ਜਾਤੀਆਂ ਲਈ ਜਿਹੜੀਆਂ ਸੀਟਾਂ ਰਾਖਵੀਆਂ ਰੱਖੀਆਂ ਗਈਆਂ ਨੇ ਅਨੁਛੇਦ 30 ਦੇ ਅਨੁਸਾਰ, ਉਹ ਨੇ 84 ਅਤੇ ਜਨਜਾਤੀਆਂ ਲਈ ਕਿੰਨੀਆਂ ਨੇ, 47। ਅਤੇ ਅਨੁਛੇਦ 331 ਦੇ ਅਨੁਸਾਰ ਜਿਹੜੀਆਂ 2 ਸੀਟਾਂ ਰਾਖਵੀਆਂ ਨੇ ਉਹ ਐਂਗਲੋ ਇੰਡੀਅਨ ਸਮੁਦਾਇ ਦੇ ਲਈ ਰੱਖੀਆਂ ਗਈਆਂ ਨੇ। ਇਹ ਵੀ ਇੰਪੋਰਟੈਂਟ ਵੈਰੀ ਵੈਰੀ ਕੁਐਸਚਨ ਨੇ, ਇਹਨਾਂ ਨੂੰ ਯਾਦ ਕਰਨਾ। ਹਾਂਜੀ, ਅੱਗੇ ਆਉਂਦਾ ਆਪਣਾ ਰਾਜ ਸਭਾ। ਰਾਜ ਸਭਾ ਗਾ ਜਿਹੜਾ ਉਹ ਹੈ ਆਪਣਾ ਉੱਪਰਲਾ ਸਦਨ। ਠੀਕ ਹੈ, ਇਹ ਇੱਕੋ ਇੱਕ ਸਦਨ ਆ ਜਿਹੜਾ ਕਿ ਸਥਾਈ ਸਦਨ ਆ। ਇਹਨੂੰ ਲੋਕ ਸਭਾ ਵਾਂਗ ਭੰਗ ਨਹੀਂ ਕੀਤਾ ਜਾ ਸਕਦਾ, ਤੋੜਿਆ ਨਹੀਂ ਜਾ ਸਕਦਾ। ਠੀਕ ਹੈ, ਇਸ ਤੋਂ ਬਿਨਾਂ ਜਿਹੜੇ ਇਹਦੇ ਮੈਂਬਰ ਨੇ ਉਹ ਕਿੰਨੇ ਨੇ, ਟੋਟਲ ਮੈਂਬਰਾਂ ਦੀ ਗਿਣਤੀ ਕਿੰਨੀ ਆ, 250 ਮੈਂਬਰ ਰਾਜ ਸਭਾ ਦੇ ਵਿੱਚੋਂ ਚੁਣੇ ਜਾਂਦੇ ਨੇ।
ਜਿਹੜੇ ਕਿ 238 ਮੈਂਬਰ ਰਾਜਾਂ ਅਤੇ ਕੇਂਦਰ ਸ਼ਾਸਿਤ ਪ੍ਰਦੇਸ਼ਾਂ ਦੇ ਵਿੱਚੋਂ, ਅਤੇ 12 ਗਾ ਜਿਹੜੇ 12 ਮੈਂਬਰ ਆ ਜਿਹੜੇ ਉਹ ਰਾਸ਼ਟਰਪਤੀ ਚੁਣਦਾ। ਕਿਹੜਿਆਂ ਨੂੰ ਚੁਣਦਾ? ਜਿਹਨੇ ਕੋਈ ਸਾਹਿਤ ਦੇ ਖੇਤਰ ਵਿੱਚ, ਕਲਾ ਦੇ ਖੇਤਰ ਵਿੱਚ, ਵਿਗਿਆਨ ਦੇ ਵਿੱਚ ਜਾਂ ਸਮਾਜਿਕ ਸੇਵਾ ਦੇ ਖੇਤਰ ਵਿੱਚ ਕੋਈ ਪ੍ਰਸਿੱਧੀ ਹਾਸਲ ਕੀਤੀ ਹੁੰਦੀ, ਉਹਨਾਂ ਨੂੰ ਰਾਸ਼ਟਰਪਤੀ 12 ਮੈਂਬਰਾਂ ਨੂੰ ਚੁਣਦਾ ਗਾ। ਇਸ ਕਰਕੇ ਟੋਟਲ ਜਿਹੜੇ ਰਾਜ ਸਭਾ ਦੇ ਵਿੱਚ ਮੈਂਬਰ ਨੇ ਉਹ ਨੇ 250। ਅਤੇ ਪੰਜਾਬ ਦੇ ਵਿੱਚ ਰਾਜ ਸਭਾ ਦੇ ਮੈਂਬਰ ਕਿੰਨੇ ਨੇ? 7 ਮੈਂਬਰ ਚੁਣੇ ਜਾਂਦੇ ਨੇ। ਅਤੇ ਉੱਤਰ ਪ੍ਰਦੇਸ਼ ਦੇ ਵਿੱਚੋਂ ਜਿਹੜੀ ਹੁਣ 34 ਚੁਣੇ ਗਏ ਸੀ, ਅਤੇ ਬਿਹਾਰ ਦੇ ਵਿੱਚ 22, ਮਣੀਪੁਰ, ਮੇਘਾਲਿਆ, ਤ੍ਰਿਪੁਰਾ, ਸਿੱਕਮ, ਪਾਂਡੇਚੇਰੀ, ਮਿਜ਼ੋਰਮ, ਗੋਆ, ਅਰੁਣਾਚਲ ਪ੍ਰਦੇਸ਼, ਇਹ ਜਿਹੜੇ ਰਾਜ ਨੇ ਉਹਨਾਂ ਦੇ ਵਿੱਚੋਂ ਸਿਰਫ ਇੱਕ ਇੱਕ ਮੈਂਬਰ ਆ ਜਿਹੜਾ ਉਹ ਰਾਜ ਸਭਾ ਲਈ ਚੁਣਿਆ ਜਾਂਦਾ ਗਾ। ਅਤੇ ਜਿਹੜਾ ਇਹਦਾ ਸਭਾਪਤੀ ਕੌਣ ਹੁੰਦਾ ਗਾ ਰਾਜ ਸਭਾ ਦਾ? ਉਹ ਹੁੰਦਾ ਉਪ ਰਾਸ਼ਟਰਪਤੀ। ਰਾਜ ਸਭਾ ਦੀਆਂ ਬੈਠਕਾਂ ਦੀ ਕੀ ਕਰਦਾ ਗਾ? ਉਹ ਪ੍ਰਧਾਨਗੀ ਕਰਦਾ ਗਾ। ਕੌਣ ਕਰਦਾ? ਉਪ ਰਾਸ਼ਟਰਪਤੀ, ਠੀਕ ਹੈ। ਇਹ ਚੇਅਰਮੈਨ ਵੀ ਕਹਿ ਸਕਦੇ ਹਾਂ, ਚੇਅਰਮੈਨ ਹੁੰਦਾ ਗਾ। ਅਤੇ ਉਮਰ ਇਹਦੀ ਹੁੰਦੀ ਆ 30 ਸਾਲ ਰਾਜ ਸਭਾ ਦਾ ਮੈਂਬਰ ਬਣਨ ਲਈ। ਭਾਰਤ ਦਾ ਨਾਗਰਿਕ ਹੋਵੇ, ਪਾਗਲ ਜਾਂ ਦਿਵਾਲੀਆ ਨਾ ਹੋਵੇ, ਉਹ ਸਰਕਾਰੀ ਅਹੁਦੇ 'ਤੇ ਨਾ ਹੋਵੇ, ਠੀਕ ਆ, ਇਹ ਯਾਦ ਰੱਖਣਾ, ਸਰਕਾਰੀ ਅਹੁਦੇ 'ਤੇ। ਕਾਰਜਕਾਲ ਕਿੰਨਾ ਇਹਦਾ? 6 ਸਾਲ। ਇੱਕ ਤਿਹਾਈ ਜਿਹੜੇ ਮੈਂਬਰ ਨੇ ਉਹ 2 ਸਾਲ ਬਾਅਦ ਕੀ ਹੈ? ਸੇਵਾ ਮੁਕਤ ਹੁੰਦੇ ਨੇ। ਕਦੇ ਵੀ ਇਹਨੂੰ ਭੰਗ ਨਹੀਂ ਕੀਤਾ ਜਾ ਸਕਦਾ, ਇਹ ਯਾਦ ਰੱਖਣਾ। ਹਾਂਜੀ, ਜਿਹੜਾ ਆਪਣਾ ਹਾਂਜੀ ਜਿਹੜਾ ਆਪਣਾ ਅੱਜ ਦਾ ਟੌਪਿਕ ਸੀ ਭਾਰਤੀ ਸੰਸਦ, ਲੋਕ ਸਭਾ ਅਤੇ ਰਾਜ ਸਭਾ ਦੇ ਬਾਰੇ ਦੇ ਵਿੱਚ ਆਪਾਂ ਕਰ ਚੁੱਕੇ ਹਾਂ, ਵੈਰੀ ਵੈਰੀ ਇੰਪੋਰਟੈਂਟ ਕੁਸ਼ਚਨ। ਅਤੇ ਆਪਾਂ ਅਗਲਾ ਜਿਹੜਾ ਟੌਪਿਕ ਆ ਉਹ ਲੈ ਕੇ ਆਵਾਂਗੇ ਰਾਸ਼ਟਰਪਤੀ ਅਤੇ ਉਪ ਰਾਸ਼ਟਰਪਤੀ ਨਾਲ ਸੰਬੰਧਿਤ। ਇਸ ਕਰਕੇ ਜੇ ਵੀਡੀਓ ਚੰਗੀ ਲੱਗੀ ਤਾਂ ਇਹਨੂੰ ਲਾਈਕ ਸ਼ੇਅਰ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਅਤੇ ਬੈਲ ਆਈਕਨ ਨੂੰ ਦਬਾ ਲੈਣਾ ਤਾਂ ਜੋ ਆਉਣ ਵਾਲੀਆਂ ਵੀਡੀਓ ਦੇ ਨੋਟੀਫਿਕੇਸ਼ਨ ਤੁਹਾਨੂੰ ਸਮੇਂ ਸਿਰ ਮਿਲ ਸਕਣ। ਧੰਨਵਾਦ।